हाँ जी सारे सत श्री अकाल और कोई ठीक ठाक हो मेरे चैनल पर थोड़ा स्वागत है जी। बहुत बहुत धन्यवाद तुम मैं रिस्पोंस दे रहे हो। बाकी जो मेरे चैनल पर नवे चैनल में सबसक्राइब करो, लाइक करो, शेयर करो। अज मैं तुम्हें एक सूट वक्रे ढंग का दिखाने लगी हाँ। ये ना तो फरोजी है ना सी ग्रीन ज पता नहीं अद विचाला जा दोनों कलर के शर्ट इन्होंने ये वाले कलर पाने हैं। ये तुम्हें दस दी जो आप हिसाब न कलर पाने उदो अपन कोई बेस की लड़ नहीं होंगी। जिम्मे हम आप पिंक वाला पाना है, पिंक पाना होर काफ़ी शेड है, फिर अपन बेस की लड़ पी जिमें जो बेबी पिंक आप होना ये रंग कलर पाना ये वास्ते तो खास करके बेस की बहुत ज़्यादा जरूरत पैनी है। जे थोड़ा जिमें ये तो आप डार्क पावे वो उत्ते बेस की लड़ नहीं पैनी क्योंकि जो लाइट डार्क का कॉम्बीनेशन था जो आप करते हैं उदो लाइट वाला कपड़ा जो ढकया जाता। ठीक है जी, हम मैं देखो दो वाइट दो कलर ले आ, एक तो नॉर्मल जिमें आता अपने पिछों शीशे में आता है, ये बाइंडर पा के लिया बाइंडर वाला पतला किया, ये मेरा सेम उमें ही है, कोई ये पानी नहीं पाया। ठीक है, आप दोनों थोड़ा थोड़ा ला के करा। बाकी ये जो कपड़ा है कैमरा का जो करना बहुत ज़्यादा औखा, जेडे बिगनर आ छेती किते जिमें अपना कैमरक के उपर नहीं ना कर, क्योंकि ये तो जिमें असं हूँ करते हैं सूँ पता भी की चीज़ ये लोड़ पैंदी है, जोड़ा नवा बंदा वह तो नहीं हों क्योंकि रंग बहुत ज़्यादा फैलता ये हम इत करके छड़ दूंगी। हौली हौली आप रंग अगे फैलावे जिमें आप आम कह दें कॉटन स्टाफ तो बहुत सौखा है, सारे तो नहीं सौखा, जिमें कॉटन स्टाफ के कैमरक जो कपड़ा बहुत पेंट करने के हिसाब न बहुत मेरे हिसाब से गंदा ही कपड़ा, मैं तो मानती हूँ बहुत रंग जो फैलता उदो पता ही नहीं लगता की हो जाता ये तो बहुत सोच सोच के करना पैंता जी। आप ज़्यादा गाढ़ा कलर लाने फिर अपना जी पेंटिंग है वह आकड़ जाती है, कपड़ा वधिया नहीं लगता। देखो मैं विचाले कदर लाया से हौली हौली पासे में लेके गई हूँ, इस तरह ही तुम करना। ठीक है, इस तरह जो मेरा होना ही लगा जिम्मे लोड़ पी तो मैं कलर होर लाऊंगी नहीं तो नहीं। जे ये उत्ते आप कोई ये डार्क का कॉम्बीनेशन देना होंगे फिर कोई जरूरत नहीं सी, फिर अपना बिना ही बेस तो चल जाना सी काम। बाकी मैं बहुत वीडियो दस चुकी हूँ भी जो तुम बेस करते हैं उदो बेस न पहला बेस आ जरा चेक करके लाना, हूँ मैं दोबारा जे मैं तो वैसे लोड़ नहीं हैगी, मैं एक बार इन्हें बेस करूँगी, जे दोबारा तो बेस की लोड़ आ फिर तुम उस तो ही पतला करके ला सकते फिर थोड़ा नहीं फैलूगा। ये जो कपड़ा ये तो कलर उत्थे खड़ जाता जो पानी निकल के साइड में चला जाता, कपड़ा ही पता नहीं किवें यह पानी तो कलर नू बिल्कुल ही अलग कर दिंदा, बहुत औखा करना है। हाँ जी अपना बेस सुक गया, हुण आपां कलर करांगे इत्ते। आप दोनों फ्लावर से पहला पिंक कलर कर लेंगे फिर ये डार्क दे शेड देवे। हम देखो बिल्कुल फैल नहीं रहा है, ये भी रंग मेरा पतला रखा हुआ पिंक कलर भी कपड़ा भी थोड़ा ज्यादा रफ है, थोड़ा
ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀ ਕੋਈ ਸਫਾਈ ਵੀ ਨਹੀਂ ਆਉਂਦੀ ਇਹਦੇ 'ਤੇ। ये जिहड़ा हुण डार्क वाला लै रही हैं ये थोड़ा जिहा इहदे नालों ज़्यादा पतला नहीं हैगा, थोड़ा जिहा गाढ़ा है। डिजाइन बहुत सोहना सी पर कपड़े देख के तो दिल ही नहीं कर रहा करन। ਸੁੱਕਣ ਤੋਂ ਬਾਅਦ ਇਹਨੇ ਇੱਕੋ ਜਿਹਾ ਹੋ ਜਾਣਾ। ਹੁਣ ਥੋੜ੍ਹਾ ਤੁਹਾਨੂੰ ਰਫ ਲੱਗਦਾ ਹੋਊਗਾ, ਸੁੱਕਣ ਤੋਂ ਬਾਅਦ ਬਿਲਕੁਲ ਠੀਕ ਹੋ ਜਾਣਾ ਇਹਨੇ। ਤੁਹਾਨੂੰ ਪਹਿਲਾਂ ਵਾਲੇ ਦਿਖਾਉਣੀ ਮੈਂ, ਇਹ ਦੇਖੋ ਵਿੱਚ ਕੱਪੜਾ ਹਜੇ ਵੀ ਲੁੱਕ ਨਹੀਂ ਰਿਹਾ ਇਹਦਾ। ਦੇਖੋ ਪਹਿਲਾਂ ਵਾਲੇ ਥੋੜ੍ਹੇ ਸੁੱਕ ਚੁੱਕੇ। ਹਾਂਜੀ ਪੱਤੀ ਬਣਾਵਾਂਗੇ ਹੁਣ, ਜਿਸ ਤਰ੍ਹਾਂ ਆਹ ਬਣਾਈ ਉਸੇ ਤਰ੍ਹਾਂ ਆਹ ਵਾਲੀ ਬਣਾਵਾਂਗੇ। ਇਹਦੇ ਵਿੱਚ ਮੈਂ ਕੋਈ ਬੇਸ ਨਹੀਂ ਦਿੱਤਾ ਤੁਹਾਨੂੰ ਦਿਖਾਈ ਦੇ ਰਿਹਾ। ਪਹਿਲਾਂ ਆਪਾਂ ਬਰਾਊਨ ਲਾਵਾਂਗੇ। ਬਰਾਊਨ ਵੀ ਮੈਂ ਕਲਰ ਬਣਾਇਆ ਹੋਇਆ ਇਹ, ਕਿਉਂਕਿ ਤੁਹਾਨੂੰ ਪਹਿਲਾਂ ਜਿਹੜਾ ਸੂਟ ਦਿਖਾਇਆ ਸੀ ਸੂਟ ਦੇ ਅਕੋਰਡਿੰਗ ਹੀ ਸਾਰਾ ਬਣਿਆ ਕਲਰ ਸਾਰੇ। ਇਸ ਤਰ੍ਹਾਂ ਪਹਿਲਾਂ ਵਿਚਾਲੇ ਵਿਚਾਲੇ ਆਪਾਂ ਬਰਾਊਨ ਕਰਾਂਗੇ, ਸਾਈਡ 'ਤੇ ਕਲਰ ਵਾਈਟ ਲਾਵਾਂਗੇ, ਆਪਣੇ ਆਪ ਹੀ ਸ਼ੇਡ ਬਣ ਜਾਣਾ ਹੈ। ਇਹ ਦੇਖੋ ਦਿਖਾਈ ਦੇ ਰਿਹਾ ਤੁਹਾਨੂੰ। ਬਾਕੀ ਵਨ ਸਟ੍ਰੋਕ ਵੀ ਬਣਾ ਸਕਦੇ ਤੁਸੀਂ, ਬਰੱਸ਼ ਨੂੰ ਇੱਕ ਵਾਰੀ ਦੋਨੋਂ ਕਲਰ ਲਾ ਕੇ ਜਿਵੇਂ ਤੁਹਾਨੂੰ ਠੀਕ ਲੱਗਦਾ ਹੋਇਆ ਤੁਸੀਂ ਬਣਾ ਸਕਦੇ ਹੋ। ਅੱਜ ਮੈਂ ਛੋਟੇ ਅੱਡੇ 'ਤੇ ਲਾਇਆ ਇਸ ਕਰਕੇ ਤੁਹਾਨੂੰ ਦੱਸ ਵੀ ਘੱਟ ਰਿਹਾ। ਇਹ ਛੋਟਾ ਫਰੇਮ ਆ ਮੇਰੇ ਕੋਲ, ਇਕੱਲੇ ਕਮੀਜ਼ ਦਾ ਹੀ ਹੈ ਇਹ, ਤਕਰੀਬਨ ਇਹ ਮੀਟਰ ਕੁ ਦਾ ਹੀ ਆ, ਮੀਟਰ ਬਾਈ ਇਹ 24 ਇੰਚ ਦਾ। ਉੱਪਰ ਕਰਕੇ ਦਿਖਾਉਂਦੀ ਮੈਂ ਤੁਹਾਨੂੰ। ਇਸ ਤਰ੍ਹਾਂ
ਇਹ ਸੈਪ ਗ੍ਰੀਨ ਦੇ ਵਿੱਚ ਥੋੜ੍ਹਾ ਜਿਹਾ ਮੈਂ ਹਲਕਾ ਜਿਹਾ ਬਲੈਕ ਕਲਰ ਮਿਲਾਇਆ। ਇਹ ਡਬਲ ਸ਼ੇਡ ਪੱਤੀ ਬਣਾਵਾਂਗੇ ਆਪਾਂ। ਹੁਣ ਆਪਾਂ ਵਾਈਟ ਲਵਾਂਗੇ। ਇਹ ਹਲਕਾ ਜਿਹਾ ਭੂਰਾ ਬਣ ਗਿਆ। ਇੱਕ ਮੇਰੇ ਹੱਥ ਦੇ ਵਿੱਚ ਕੈਮਰਾ ਵੀ ਹੱਥ 'ਚ ਫੜਿਆ, ਦੂਸਰੀ ਇੱਕ ਹੱਥ ਨਾਲ ਹੀ ਸਾਰਾ ਕੁਛ ਕਰ ਰਹੀ ਹੈ। ਇਸ ਤਰ੍ਹਾਂ ਬਣਨੀ ਹੈ। ਬ੍ਰਸ਼ ਵੀ ਕੱਪੜੇ ਦੇ ਨਾਲ ਕਾਫੀ ਰਫ ਹੋ ਗਿਆ ਮੇਰਾ। ਠੀਕ ਹੈ, ਇੱਕ ਮੈਂ ਤੈਨੂੰ ਹੋਰ ਬਣਾ ਕੇ ਦਿਖਾਉਂਦੀ ਹਾਂ ਦੂਸਰੀ ਪੱਤੀ ਵੀ। ਇਹ ਤਿੰਨ ਕਲਰ ਦੇ ਨਾਲ ਬਣਨੀ ਹੈ। ਕਾਫੀ ਜ਼ਿਆਦਾ ਜਦੋਂ ਆਪਾਂ ਬਲੈਕ ਕਲਰ ਪਾ ਲੈਂਦੇ ਨਾ, ਕਾਫੀ ਜ਼ਿਆਦਾ ਬਰਾਊਨ ਸੈਪ ਗ੍ਰੀਨ ਡਾਰਕ ਹੋ ਜਾਂਦਾ ਇਹਦੇ ਨਾਲ, ਬਲੈਕ ਜਿਵੇਂ ਬਲੈਕ ਗ੍ਰੀਨ ਜਿਹਾ ਬਣ ਜਾਂਦਾ। ਠੀਕ ਹੈ, ਇਸ ਤਰ੍ਹਾਂ ਬਣੀ। ਹੁਣ ਆਪਾਂ ਇਹਨੂੰ ਪੱਤੀ ਦੀ ਫੋਲਡ ਕਰਨ ਦਿਖਾਵਾਂਗੇ ਵਾਈਟ ਦੇ ਨਾਲ। ਬ੍ਰਸ਼ ਪੂੰਝਣਾ ਨਹੀਂ ਆਪਾਂ, ਉਸ ਤਰ੍ਹਾਂ ਹੀ ਲੈ ਲੈਣਾ। ਬਾਕੀ ਜੇ ਤੁਸੀਂ ਬ੍ਰਸ਼ ਪੂੰਝ ਕੇ ਲੈਣਾ ਫਿਰ ਇੱਕ ਪਾਸੇ ਵਾਈਟ ਲਾ ਲਓ, ਇੱਕ ਪਾਸੇ ਜਿਹੜਾ ਤੁਹਾਨੂੰ ਹੋਰ ਨਾਲ ਕਲਰ ਚਾਹੀਦਾ ਉਹ ਲਾ ਲਓ। ਨਾਲ ਦੀ ਨਾਲ ਬ੍ਰਸ਼ ਪੂੰਝਿਆ ਜ਼ਰੂਰ ਕਰੋ, ਸਾਫ਼ ਕਰ ਲਿਆ ਕਰੋ ਕੱਪੜੇ। ਇਸ ਤਰ੍ਹਾਂ ਬਣਨੀ ਹੈ ਪੱਤੀ ਆਪਣੀ। ਬਾਕੀ ਅੱਗੇ ਆਪਾਂ ਹੁਣ ਡੰਡੀਆਂ ਬਣਾਵਾਂਗੇ ਇਹਦੀਆਂ। ਤਕਰੀਬਨ ਮੇਰੀ ਪੱਤੀਆਂ 'ਤੇ ਜਿਹੜੀ ਚੈਰੀ ਸੀ ਆਪਣੀ ਕੰਪਲੀਟ ਹੋ ਗਈ ਹੈ, ਹੁਣ ਆਪਾਂ ਡੰਡੀਆਂ ਬਣਾਵਾਂਗੇ। ਆਪਾਂ ਹੁਣ ਇਹ ਡੰਡੀਆਂ ਬਣਾਵਾਂਗੇ, ਡੰਡਿਆਂ ਕਰਾਫ ਬ੍ਰਸ਼ ਦੇ ਨਾਲ ਬਣਾਵਾਂਗੇ। ਦੇਖੋ, ਠੀਕ ਹੈ, ਮੇਰਾ ਇੱਕੋ ਹੱਥ ਆ ਤੁਸੀਂ, ਹਜੇ ਮੈਂ ਇੱਕ ਹੱਥ ਨਾਲ ਕੈਮਰਾ ਫੜਿਆ ਹੋਇਆ, ਮੈਂ ਤਾਂ ਪਹਿਲਾਂ ਦੱਸ ਚੁੱਕੀ ਹਾਂ। ਬ੍ਰਸ਼ ਵੀ ਦਿਖਾ ਨਹੀਂ ਸਕਦੀ ਮੈਂ ਤੁਹਾਨੂੰ। ਆਹ ਦੇਖੋ, ਇਸ ਤਰ੍ਹਾਂ ਰਫ ਬ੍ਰਸ਼ ਦੇ ਨਾਲ ਹੀ ਕਰਨਾ ਹੈ ਆਪਾਂ। ਠੀਕ ਆ, ਵਾਈਟ ਅਤੇ ਮੈਂ ਦੋਨੋਂ ਕਲਰ ਲਾਏ ਹੋਏ ਆ, ਇਹ ਬਲੈਕ।
ਨਿਕਲ ਇਸ ਤਰ੍ਹਾਂ ਰੈਂਪ ਬ੍ਰਸ਼ ਦੇ ਨਾਲ ਹੀ ਨੈਚੁਰਲ ਲੁੱਕ ਹੁੰਦੀ ਹੈ। ਹੁਣ ਇਹਨੂੰ ਆਪਾਂ ਆਊਟਲਾਈਨ ਕਰਨਾ, ਬਸ ਮੈਂ ਗਿੱਲੇ 'ਤੇ ਤੁਹਾਨੂੰ ਕਰਕੇ ਦੱਸਦੀ ਹਾਂ। ਪਹਿਲਾਂ ਮੈਂ ਤੁਹਾਨੂੰ ਸੁੱਕੇ ਵੀ ਦਿਖਾਉਂਦੀ ਹਾਂ, ਸੁੱਕੇ ਵਾਲਾ ਵੀ ਕਿਹੜਾ ਕਿਵੇਂ ਆਊਟਲਾਈਨ ਹੋਈ ਹੈ। ਬਲੈਕ ਨਾਲ ਕਰਾਂਗੇ ਆਪਾਂ ਆਊਟਲਾਈਨ, ਆਪਾਂ ਲਗਾਤਾਰ ਨਹੀਂ ਕਰਨੀ, ਥੋੜ੍ਹੀ ਜਿਵੇਂ ਆਪਾਂ ਦੇਖੋ ਇਸ ਤਰ੍ਹਾਂ ਬਰੋਕਨ ਜੀ ਕਰਨੀ ਹੈ ਤੋੜ ਫੋੜ ਕੇ ਜੀ। ਵਿੱਚ ਵੀ ਕਿਤੇ ਕਿਤੇ ਲਾਵਾਂਗੇ ਆਪਾਂ ਇਸ ਤਰ੍ਹਾਂ, ਠੀਕ ਹੈ। ਉਸੇ ਤਰ੍ਹਾਂ ਹੀ ਬਣਾ ਸਾਰਾ ਸੂਟ ਦਿਖਾਉਣੀ ਹੈ। ਅੱਜ ਮੇਰੇ ਛੋਟੇ ਫਰੇਮ 'ਤੇ ਲਾਇਆ ਹੋਇਆ ਸੂਟ, ਇਸ ਕਰਕੇ ਕਿੱਡਾ ਕਰਕੇ ਦਿਖਾਉਣੀ ਮੈਂ ਤੁਹਾਨੂੰ, ਦੇਖੋ ਇਸ ਤਰ੍ਹਾਂ ਉੱਪਰੋਂ ਦਿਖਾਉਣੀ। ਬਹੁਤ ਸੋਹਣਾ ਸੂਟ ਬਣਿਆ ਇਹ, ਠੀਕ ਹੈ। ਬਾਕੀ ਇਹਨਾਂ ਨੇ ਆਪਦੇ ਮੁਤਾਬਕ ਜਿਵੇਂ ਪਲਾਜੋ ਦੇ ਮੁਤਾਬਕ ਇਹਨਾਂ ਨੇ ਕਲਰ ਕਰਵਾਏ ਆ। ਇਹ ਵਾਲੀ ਡੰਡੀ ਰਹਿ ਗਈ ਮੈਨੂੰ ਲੱਗਦਾ ਮੇਰੀ, ਜੇ ਕਿਤੇ ਵੀ ਮੈਂ ਆਪਣੇ ਹਿਸਾਬ ਨਾਲ ਕਲਰ ਪਾਉਣੇ ਹੁੰਦੇ ਫਿਰ ਇਸ ਤੋਂ ਵੀ ਸੋਹਣਾ ਬਣਨਾ ਸੀਗਾ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।